दोस्तों अमरजोत सिंह बोल रहे हैं एडमिंटन तो। आज है 26 तरीक फरवरी दी, ते मेरे नाल लाइन ते जुड़े हुए हैं सैस्कटून तो हरजिंदर सिंह। काफ़ी मुश्किलों के बाद इन्हों की पी आर आई है, अज 25 फरवरी इन्होंने ईमेल भी आ गई है दिल्ली हाई कमीशन तो। शायद तुसी देख रहे हो, नज़र आ रही है स्क्रीन ते? हाँ जी हाँ जी स्क्रीन ते नज़र आ रही है ना? सो ये दिल्ली हाई कमीशन तो आ गई है। मजे की गल है कि बैठे हैं कैनेडा है, दिल्ली हाई कमीशन वाले कर रहे हैं इन्हों की सारी चेंज इन सरकमस्टेंस, सब कुछ पासपोर्ट रिक्वेस्ट आ गई है फैमिली की। सो अगर तो नॉर्मली जोड़े एप्लीकेंट्स कैनेडा आए होंगे हैं तो उन्होंने इस तरह होंगे है जरा एक आई एम लेट शो यू डाउन बिलो के या इफ यू आर नॉट इफ यू आर करंटली इन कैनेडा यू आर नॉट रिक्वायर्ड टू सबमिट अ पासपोर्ट। इतने वैब फॉर्म जाके क्लिक करना होंगे कि भी असी ऑलरेडी कैनेडा पहुँचे हुए हैं। सो ऑटवा तो फिर इन्हों का होंगे प्रोसैसिंग, नॉट ओन नॉट फ्रॉम न्यू दिल्ली हाई कमीशन। सो ये इन्हों का है। बाकी चलो पूछते हैं कि भी किमें जी रही इन्हों की एक्सपीरियंस। इन्ह का बहुत ही एक यादगार केस है एंड यू नो आई एम्पथाइज विद द स्ट्रगल। एक्चुअली तुम्हें 4 साल हो गए हरजिंदर आए हुए? हाँ जी हाँ जी, मैं 4 साल हो गए जी। 4 साल हो गए आए सी वर्क परमिट ते करते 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 पी एन पी लेन दे बाद, कई लोगों का कहना है कि भी एस आई एन पी किसी भी पी एन पी दे बाद जी बस छेती कम हो गया 6 महीने 1 साल तो हो गया, लेकिन तुहानू ते लगे 4 साल। हाउ इज दैट पॉसिबल, किदा की होया सारा हरजिंदर? देखो जी अपना मैं पी एन पी अप्रूवल आ गया सी मैनू विद इन वीक, तो उदों बाद आपां पी आर दा केस लाता, देन आई गॉट अ वर्क परमिट कैनेडा आ गया। उस टाइम तुसी इंडिया से गए एक्चुअली, इंडिया इंडिया रहंदे होए भी तुहानू एस एन पी आ गई सी, इज राइट? हाँ जी हाँ जी जी। इंडिया अजकल काफ़ी लोग इंडिया तो मैनू पुछदे हैं कि भी मैनू पी एन पी करवा दो जी, उत्थों फिर असी फास्ट ट्रैक होकर आ जाएंगे, पर तुहाडा केस सुन के उन्होंने भी हैरानगी होगी। हाँ फिर उत्थे उहदे बाद की होया? केस लाता तो उदों तुसीं अप्लाई नाल ही वर्क परमिट अप्लाई कराता, वर्क परमिट विद इन वीक अपना वर्क परमिट अप्रूव हो गया। अच्छा, सारे दा मतलब हस्बैंड वाइफ बच्चे दा सारे दा? हाँ जी हाँ जी हाँ जी हाँ जी। ਅਤੇ ਉਦੋਂ ਮੇਰਾ ਵਰਕ ਪਰਮਿਟ ਅਪਰੂਵ ਹੋ ਗਿਆ ਅਤੇ ਮੈਂ ਪਹਿਲਾਂ ਆ ਗਿਆ, ਅਤੇ ਉਹ 2 ਮਹੀਨੇ ਬਾਅਦ ਆਏ, ਅਤੇ ਇੱਥੇ ਆ ਕੇ ਫਿਰ ਮੈਂ ਜਿੱਥੇ ਜਿਨ੍ਹਾਂ ਨੇ ਮੈਨੂੰ ਹਾਇਰ ਕੀਤਾ ਸੀ ਉਹਨਾਂ ਨਾਲ ਮੈਂ ਜੋਬ ਕਰਨ ਲੱਗ ਗਿਆ ਜੀ। ਫਿਰ ਜੋਬ ਕਰਦਾ ਰਿਹਾ ਅਤੇ ਸੋਚ ਰਿਹਾ ਸੀ ਵੀ ਚਲੋ ਪ੍ਰੋਸੈਸਿੰਗ ਚੱਲ ਰਹੀ ਹੈ। ਉਦੋਂ ਪ੍ਰੋਸੈਸਿੰਗ ਟਾਈਮ ਦੱਸ ਰਹੇ ਸੀਗੇ 14 to 18 months ਫੋਰ ਦਾ ਪੀ ਆਰ, ਅਤੇ ਉਹਨਾਂ ਨੇ ਵਿਦ ਇਨ ਈਅਰ ਮੈਨੂੰ ਉਹਨਾਂ ਨੇ ਮੈਡੀਕਲ ਰਿਕੁਐਸਟ ਭੇਜਤੀ 2020 ਜਨਵਰੀ 'ਚ ਜੀ। ਹਾਂਜੀ, ਉਦੋਂ ਮੈਂ ਮੈਡੀਕਲ ਕਰਵਾਤਾ, ਦੈਟਸ ਆ ਫਸਟ ਮੈਡੀਕਲ। ਉਦੋਂ ਮੈਡੀਕਲ ਕਰਵਾ ਲਿਆ ਫਸਟ ਮੈਡੀਕਲ, ਅਤੇ ਉਦੋਂ ਹੋਪ ਸੀਗਾ ਵੀ ਚਲੋ ਮੈਡੀਕਲ ਹੋ ਗਿਆ ਅਤੇ ਉਦੋਂ ਮਗਰੋਂ ਵੀ ਪੀ ਆਰ ਆ ਜਾਣੀ ਆ ਵਿਦਇਨ 2 weeks ਔਰ 3 weeks ਐਜ਼ ਯੂਜਲੀ ਜਿਵੇਂ ਹੁੰਦਾ ਕੈਨੇਡਾ 'ਚ, ਰਾਈਟ? ਮੈਡੀਕਲ ਤੋਂ ਬਾਅਦ ਲਗਭਗ 2 ਜਾਂ 3 ਵੀਕ ਹੀ ਲੱਗਦੇ ਆ, ਅਤੇ ਦੈਨ ਵੀ ਆਰ ਵੇਟਿੰਗ ਫੋਰ 1 month 2 months ਕਰਦੇ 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 1.5 ਸਾਲ 2 ਸਾਲ ਲਾਂਗੇ, ਕੁਛ ਅਪਡੇਟ ਨਹੀਂ। ਵਾਹਿਗੁਰੂ ਵਾਹਿਗੁਰੂ। ਅੱਛਾ ਹਾਂ, ਨਥਿੰਗ ਅਪਡੇਟ। ਸੋ ਮੈਨੀ ਵੈਬ ਫੋਰਮ ਰੇਜ਼ ਕੀਤੇ, ਆਈ ਆਰ ਸੀ ਸੀ ਨੂੰ ਕਾਲਿੰਗ ਕੀਤੀ, ਅਤੇ ਕੋਈ ਰਿਪਲਾਈ ਨਹੀਂ ਉਹਨਾਂ ਵੱਲੋਂ। They are not entitled to tell me my information because my file is in Delhi. ਜੀ ਜੀ। ਇਹ ਹੈ ਕਿ ਮਾਜ਼ਰਾ ਕੀ ਹੈ ਕਿ ਤੁਸੀਂ ਜਿਸ ਤਰ੍ਹਾਂ ਆ ਗਏ ਹੋ, ਆਲਰੇਡੀ ਬੈਠੇ ਹੋ, ਪੀ ਐਨ ਪੀ ਨੋਮਨੀ ਬਣ ਕੇ ਵਰਕ ਪਰਮਿਟ 'ਤੇ ਕੰਮ ਕਰ ਰਹੇ ਹੋ, ਟੈਕਸ ਪੇ ਕਰ ਰਹੇ ਹੋ, ਤੁਹਾਡੀ ਫਾਈਲ ਦਿੱਲੀ 'ਚ ਕਿਉਂ ਫਸੀ ਹੋਈ ਹੈ? ਇੱਥੋਂ ਟ੍ਰਾਂਸਫਰ ਮਤਲਬ ਰਿਕੁਐਸਟ ਗਈ ਨਹੀਂ ਜਾਂ ਪਹੁੰਚੀ ਨਹੀਂ, ਕੀ ਪ੍ਰੋਬਲਮ ਹੋ ਗਈ? ਕੱਲ੍ਹ ਜਿੱਦਾਂ ਸੀ ਜਦੋਂ ਮੈਂ ਲੈਂਡ ਕੀਤਾ ਇੱਥੇ, ਦਸ ਸੈਕਿੰਡ ਡੇ ਆਈ ਚੇਂਜ ਮਾਈ ਐਡਰੈਸ, ਹੋਮ ਐਡਰੈਸ ਅਤੇ ਕਰੰਟ ਐਡਰੈਸ ਮੈਂ ਕੈਨੇਡਾ ਦਾ ਪਾਤਾ ਇੰਡੀਆ ਤੋਂ, ਅਤੇ ਉਹਨਾਂ ਨੂੰ ਅਪਡੇਟ ਵੀ ਕਰਤਾ ਵੀ ਆਈ ਐਮ ਇਨ ਕੈਨੇਡਾ ਔਨ ਵਰਕ ਪਰਮਿਟ, ਅਤੇ ਫਿਰ ਮੈਂ ਟਾਈਮ ਟੂ ਟਾਈਮ ਉਹਨਾਂ ਨੂੰ ਵਰਕ ਫਾਰਮ ਰੇਜ਼ ਕਰਦਾ ਰਿਹਾ, ਤੁਹਾਡੀ ਸੁਜੈਸ਼ਨਸ ਨਾਲ ਵੀ ਸਾਰਾ ਕੁਛ ਹੁੰਦਾ ਰਿਹਾ ਵੀ ਐਂ ਕਰਕੇ ਆਈ ਐਮ ਲਿਵਿੰਗ ਕੈਨੇਡਾ ਹੋਮ ਸਿੰਸ 2000, ਇੰਨੇ 2 ਸਾਲ ਹੋ ਗਏ, 3 ਸਾਲ ਹੋ ਗਏ, ਪਰ ਨਥਿੰਗ ਵਿਲ ਹੈਪਨ। ਅਤੇ ਸਡਨਲੀ ਦਸੰਬਰ 2021 ਮੈਨੂੰ ਫਿਰ ਦੁਬਾਰਾ ਮੈਡੀਕਲ ਰਿਕੁਐਸਟ ਆ ਗਈ। ਹਾਲਾਂਕਿ ਜਿਹੜੇ ਬੰਦੇ ਕੈਨੇਡਾ 'ਚ ਰਹਿੰਦੇ ਉਹਨਾਂ ਦਾ ਮੈਡੀਕਲ ਦੁਬਾਰਾ ਨਹੀਂ ਹੁੰਦਾ, ਜਿਵੇਂ ਇੱਥੇ ਹੁਣ ਰੂਲ ਬਣਾਇਆ ਇਹਨਾਂ ਨੇ ਗਵਰਨਮੈਂਟ ਨੇ ਵੀ, ਜੇ ਸਟੂਡੈਂਟ ਵੀ ਤੁਸੀਂ ਆਏ ਹੋ ਇੰਡੀਆ ਦਾ ਮੈਡੀਕਲ ਕਰਕੇ, ਤੁਹਾਡਾ ਉਹੀ ਮੈਡੀਕਲ ਐਕਸੈਪਟ ਕਰ ਲੈਂਦੇ ਆ, ਯੂ ਕਰੈਕਟ, ਹਾਂ ਦੁਬਾਰਾ ਨਹੀਂ ਲੈਂਦੇ। ਪਰ ਇਹਨਾਂ ਨੇ ਮੈਨੂੰ ਦੁਬਾਰਾ ਫਿਰ ਮੈਡੀਕਲ ਰਿਕੁਐਸਟ ਭੇਜਤੀ, ਫਿਰ ਥੋੜ੍ਹੀ ਹੋਪ ਹੋ ਗਈ ਵੀ ਚਲੋ ਹੁਣ ਮੈਡੀਕਲ ਆ ਗਿਆ, ਵਿਦ ਇਨ ਵੀਕ ਔਰ 2 ਵੀਕਸ ਦੁਬਾਰਾ ਹੁਣ ਕੁਛ ਹੋ ਜੂ। ਮੈਡੀਕਲ ਦਸੰਬਰ 'ਚ ਹੋ ਗਿਆ, ਅਪਡੇਟ ਵੀ ਹੋ ਗਿਆ, ਪਰ ਫਿਰ ਜਨਵਰੀ ਸ਼ਾਂਤ, ਫਰਵਰੀ ਅੱਧਾ ਸ਼ਾਂਤ, ਹਾਰਟ ਬੀਟ ਹੋਰ ਤੇਜ਼, ਐਨਜਾਇਟੀ ਬਹੁਤ ਵੱਧ ਗਈ ਵੀ ਕੀ ਹੋ ਰਿਹਾ, ਵੀ ਸਪੈਸ਼ਲੀ ਇਟਸ ਅ ਮੀਕ, ਮੇਰਾ ਕੇਸ, ਮੈਨੂੰ ਲੱਗਦਾ ਮੈਂ ਹੀ ਇੰਨਾ ਪੁਰਾਣਾ ਕੇਸ ਹੋਊਗਾ ਪੂਰੇ ਕੈਨੇਡੀਅਨ ਇਸ ਟਾਈਮ ਦੇ ਵਿੱਚ, ਕਿਉਂਕਿ ਮੇਰੇ ਨਾਲ ਜਿੰਨੇ ਬੰਦੇ ਕੰਮ ਕਰਦੇ ਸੀ, ਕਿਸੇ ਦੀ ਪੀ ਆਰ 4 ਮਹੀਨੇ 'ਚ ਆ ਗਈ, ਕਿਸੇ ਦੀ 2 ਮਹੀਨੇ, ਕਿਸੇ ਦੀ 9 ਮਹੀਨੇ 'ਚ, ਕਿਸੇ ਦੀ 8 ਮਹੀਨੇ 'ਚ ਪੀ ਐਨ ਪੀ,
ਇੱਥੇ ਕੈਨੇਡਾ 'ਚ ਨਹੀਂ ਪਾਸ ਕੀਤਾ ਔਰ ਇੰਡੀਆ ਦੀ ਫਾਈਲ ਚੈੱਕ ਹੀ ਨਹੀਂ ਕਰ ਰਹੇ ਸੀ ਮੇ ਬੀ ਡਿਊ ਟੂ ਕੋਵਿਡ ਪਹਿਲਾਂ ਉਹਨਾਂ ਨੇ ਜਿਹੜਾ ਮੈਡੀਕਲ ਲਿਆ ਉੱਥੋਂ ਬ੍ਰੇਕ ਲਾਤੀ ਉਦੋਂ ਮੋਰ ਫਿਰ ਕੋਵਿਡ ਤੋਂ ਬਾਅਦ ਤਾਂ ਸਾਲ ਹੋ ਗਿਆ ਲੋਕਾਂ ਦੇ ਵੀਜ਼ੇ ਲੱਗ ਰਹੇ ਸੀ ਇੰਡੀਆ ਤੋਂ ਵਰਕ ਪਰਮਿਟ ਬਹੁਤ ਲੱਗਣ ਲੱਗ ਗਏ ਸਟੂਡੈਂਟ ਵੀਜ਼ੇ ਲੱਗਣ ਲੱਗ ਗਏ ਪਰ ਪੀ ਆਰ ਦੀ ਫਾਈਲ ਕੁਛ ਨਹੀਂ ਟੱਚ ਕੀਤਾ ਦੈਨ ਆਈ ਕੰਟੈਕਟ ਮਾਈ ਲੋਕਲ ਐਮ ਪੀ ਅਤੇ ਉਹਨਾਂ ਨੇ ਵੀ ਬਹੁਤ ਇਨਕੁਆਇਰੀਆਂ ਕੀਤੀਆਂ ਸਭ ਕੁਝ ਕੀਤਾ ਉਹਨਾਂ ਨੂੰ ਵੀ ਇਹੀ ਕਹਿੰਦੇ ਸੀਗੇ ਵੀ ਫਾਈਲ ਇਜ਼ ਇਨ ਪ੍ਰੋਸੈਸ ਹੁਣ ਇਹ ਨਹੀਂ ਪਤਾ ਇਨ ਪ੍ਰੋਸੈਸ 4 ਸਾਲ ਪਤਾ ਨਹੀਂ ਕੀ ਕਰਦੇ ਰਹੇ ਪ੍ਰੋਸੈਸ ਕਿਹੜੀ ਕੀ ਕਰ ਰਹੇ ਸੀ ਕਿਹੜੀ ਮੇਰੀ ਹਿਸਟਰੀ ਦੇਖ ਰਹੇ ਸੀਗੇ ਕੜਾਈ 'ਚ ਤੇਲ ਗਰਮ ਕਰਦੇ ਆ ਜੀ ਹਲੇ ਉਹ ਤੇਲ ਗਰਮ ਨਹੀਂ ਹੋਇਆ ਪਕੌੜੇ ਬਾਅਦ 'ਚ ਤਲਨੇ ਆ ਯਾ ਤੇ ਸਡਨਲੀ ਔਨ 23rd ਆਫ ਡਿਸੰਬਰ ਫੈਬਰੀ ਮੈਂ ਦੇਖਿਆ ਵੀ ਇੱਕ ਆਇਆ ਵੀ ਡਿਸੀਜਨ ਮੇਡ ਹੋ ਗਿਆ ਜਸ ਔਨਲਾਈਨ ਜਿਸ ਨੂੰ ਚੈੱਕ ਕਰਦੇ ਜਿਵੇਂ ਆਪਾਂ ਸੀ ਆਈ ਸੀ ਚੈੱਕ ਐਪਲੀਕੇਸ਼ਨ ਸਟੇਸ਼ਨ ਸੋ ਉੱਥੇ ਉਹਦੇ ਵਿੱਚ ਵੀ ਕੁਛ ਨਹੀਂ ਲਿਖਿਆ ਲਿਖਿਆ ਹੋਇਆ ਡਿਸੀਜਨ ਮੇਡ ਤੇ ਸਟਿਲ ਲਿਖਿਆ ਵੀ ਵੀ ਆਰ ਪ੍ਰੋਸੈਸਿੰਗ ਯੋਰ ਐਪਲੀਕੇਸ਼ਨ ਦੈਨ ਆਲਸੋ ਇਹ ਮੈਨੂੰ ਟੈਨਸ਼ਨ ਹੋਰ ਪਾ ਗਿਆ ਵੀ ਪ੍ਰੋਸੈਸ ਚੱਲ ਰਹੀ ਆ ਅਤੇ ਉੱਧਰੋਂ ਡਿਸੀਜਨ ਮੇਡ ਆ ਗਿਆ ਵੀ ਕੀ ਹੋ ਸਕਦਾ ਇਹਦਾ ਫਿਰ ਮੈਂ ਸਰਚ ਕੀਤਾ ਲੋਕਾਂ ਦੇ ਕਮੈਂਟਸ ਪਾਏ ਹੋਰ ਏਜੰਟਸ ਦੇ ਵੱਲੋਂ ਪਾਏ ਹੋਏ ਕਮੈਂਟਸ ਵੀ ਦਿਸ ਇਜ਼ ਅ 50-50 ਚਾਂਸਿਸ ਐਂਡ ਆਲ ਉਹਨਾਂ ਫਿਰ ਹੋਰ ਐਨਜਾਇਟੀ ਹੋ ਜਾਏ ਕਿਉਂਕਿ 4 ਈਅਰਸ ਵਿਦ ਫੈਮਿਲੀ ਰਹਿਣਾ ਅਤੇ ਉਦੋਂ ਮੋਰ ਫਿਰ ਅਜੇ ਕੁਛ ਵੀ ਨਹੀਂ ਆਉਣਾ ਐਵਰੀਥਿੰਗ ਇਜ਼ ਡਨ ਸੋ ਫਾਰ ਅੱਛਾ ਜੋਬ ਜੋਬ ਤੇ ਵੀ ਸਟਕ ਹੋ ਗਏ ਸਟਕ ਹੋ ਗਏ ਯਾ ਜੋਬ ਇੱਕ ਕੋਈ ਜੋਬ ਤੇ ਸਟਕ ਹੋ ਗਏ ਇੱਥੇ ਜਿਹੜਾ ਸਾਸਕਟੂਨ ਜ਼ਿਆਦਾ ਕੋਈ ਕਮਾਈ ਹੈ ਨਹੀਂ ਜ਼ਿਆਦਾ ਕੋਈ ਕਮਾਈ ਹੈ ਯਾ ਪ੍ਰੋਗਰੈਸ ਹੈ ਨਹੀਂ ਹਾਂ ਈਵਨ ਦੋ ਹੁਣ ਜਿਵੇਂ ਮੈਂ ਫਰਦਰ ਸਟੱਡੀਜ਼ ਮੈਂ ਦੇਖਦਾ ਵੀ ਮੇਰੇ ਪਾਸ ਕਿਹੜਾ ਫੀਲਡ ਵਧੀਆ ਫਰਦਰ ਸਟੱਡੀਜ਼ ਕਰਨੀ ਆ ਡਿਊ ਟੂ ਵਰਕ ਪਰਮਿਟ ਅਸੀਂ ਸਟੱਡੀ ਨਹੀਂ ਕਰ ਸਕਦੇ ਅਸੀਂ ਕੁਝ ਹੋਰ ਨਹੀਂ ਕਰ ਸਕਦੇ ਵੀ ਆਰ ਇੰਟਾਈਟਲਡ ਟੂ ਸਟਕ ਔਨ ਓਨਲੀ ਸਿੰਗਲ ਦੈਟ ਜੋਬ ਜੀ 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 ਸਾਰੇ ਆਪਸ਼ਨਸ ਬੰਦ ਸੀ ਨਹੀਂ ਤਾਂ 4 ਸਾਲ ਬੰਦਾ ਕੋਈ ਡਿਗਰੀ ਹੋਰ ਕਰ ਲੈਂਦਾ ਕੁਝ ਹੋਰ ਜਿਹੜਾ ਉਹਦੀ ਵਾਸਤੇ ਫੀਲਡ ਵਧੀਆ ਉਹਨੂੰ ਸਟੈਪਿੰਗ ਕਰ ਲੈਂਦਾ ਪਰ ਅਸੀਂ ਬਿਲਕੁਲ ਸਟਕ ਸੀ ਜੀ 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 ਤੇ ਹਰਜਿੰਦਰ ਸਿੰਘ ਹੁਣ ਦੱਸੋ ਹੁਣ ਕੀ ਇਰਾਦੇ ਆ ਤੁਹਾਡੇ ਤੇ ਹੁਣ ਤਾਂ ਪੀਆਰ ਦਾ ਵੀ ਦਰਸ਼ਨ ਹੋ ਗਿਆ ਹੁਣ ਤੇ ਅੱਗੇ ਕਿਉਂ ਪਲੈਨਿੰਗ ਹੈ ਕੀ ਕਰਨਾ ਹੈ ਹਜੇ ਵੀ ਹੁਣ ਉਹ ਪੀ ਆਰ ਨੇ ਇੰਨਾ ਟਾਈਮ ਲਵਾਤਾ ਹੁਣ ਨਾ ਕੋਈ ਖੁਸ਼ੀ ਹੋ ਰਹੀ ਨਾ ਗਮੀ ਹੋ ਰਿਹਾ ਇੱਕ ਤਾਂ ਮੈਂ ਸੁਣਨ ਵਾਲਾ ਕੰਮ ਆ ਬਿਲਕੁਲ ਕੁਛ ਲੱਗ ਹੀ ਨਹੀਂ ਰਿਹਾ ਤਾਂ ਉਹ ਪਿੱਛੇ ਰਿਲੈਕਸ ਰਿਲੈਕਸ ਟੱਪਦਾ ਦੇਖੋ ਉਹਨੂੰ ਸ਼ਾਇਦ ਸਨੋ ਪਸੰਦ ਹੈ ਦੇਖੋ ਹੈ ਯਾ ਸਨੋ ਪੈ ਰਹੀ ਹੈ ਸਨੋ ਬਹੁਤ ਪੈ ਰਹੀ ਹੈ ਤੇ -35 -40 ਚ ਰਹਿ ਰਹੇ ਆ ਓਏ ਹੋਏ ਹੋਏ ਜਿਹੜੇ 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 ਪੰਜਾਬ 'ਚ ਤੁਹਾਨੂੰ ਦੇਖਣ ਦੇਗੇ ਤੁਹਾਡੇ ਵਾਸ ਹੁੰਦੇ ਦੱਸੋ ਕਿ -40 ਡਿਗਰੀ -40 ਡਿਗਰੀ ਇਸ ਟਾਈਮ ਮਾਈਨਸ ਹੈਗਾ ਵਾ ਹੁਣ ਸਾਡੇ ਕੋਲ ਇਸ ਟਾਈਮ -12 ਡਿਗਰੀ ਆ ਫੀਲ ਲਾਈਕ -21 ਡਿਗਰੀ ਆ ਸਭ ਲਾ ਲਓ ਪਿਛਲੇ ਵੀਕ 30-32 ਐ ਰਿਹਾ ਪੂਰਾ ਡਿਸੰਬਰ ਤੋਂ ਲੈ ਕੇ ਫੈਬਰੀ ਤੱਕ ਤੇ ਹਜੇ ਵੀ ਬਾਹਰ ਦੇਖੋ ਮੈਂ ਦਿਖਾਉਣਾ ਤੁਹਾਨੂੰ ਮੈਂ ਥੋੜਾ ਸਲੋ ਪੈ ਹੀ ਰਹੀ ਆ ਦੇਖੋ ਓਏ ਹੋਏ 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 ਮੈਂ ਤੇ ਨਹੀਂ ਰਹਿ ਸਕਦਾ ਸਾਡੀ ਇੰਨੀ ਠੰਡ ਮੈਂ ਸੋਚਦਾ ਕਿ ਮੈਂ ਸੋਚਦਾ ਸੀ ਕਿ ਐਡਮਿੰਟਨ ਹੀ ਸਨੋ ਦਾ ਬੇਤਾਜ ਬਾਦਸ਼ਾਹ ਹੈ ਤੁਸੀਂ ਤੇ ਅੱਗੇ ਤਨ ਤਨ ਕਰਾਤੀ ਜੇ ਸੈਸਕਾਚੋਨ ਦੀ ਹੈ ਸੈਸਕਾਚੋਨ ਦੀ ਬਹੁਤ ਜ਼ਿਆਦਾ ਔਰ ਇੱਥੇ ਸਟੋਰਮ ਸਟ੍ਰੋਮਸ ਬਹੁਤ ਆਉਂਦੇ ਆ ਬਹੁਤ ਫਾਸਟ ਵਿੰਡ ਚੱਲਦੀ ਆ ਗੱਡੀਆਂ ਸਟਾਰਟ ਨਹੀਂ ਹੁੰਦੀਆਂ ਜਾਨ ਕਿ ਤੇ ਲਾਈਫ ਹਾਰਸ਼ ਆ ਜੀ ਜੀ ਲਾਈਫ ਹਾਰਸ਼ ਹੈ ਮੈਨੂੰ ਐਕਚੁਅਲੀ ਕਈ ਵਾਰ ਜਿਹੜੇ ਨਾ ਸਪੈਸ਼ਲੀ ਅਮਰੀਕਾ ਤੋਂ ਜਿਹੜੇ ਸੌਫਟਵੇਅਰ ਇੰਜੀਨੀਅਰ ਵਾਲਾ ਜਿਨ੍ਹਾਂ ਨੂੰ ਇਹ ਹੁੰਦਾ ਕਿ ਸਾਨੂੰ ਸਾਨੂੰ ਪੀ ਆਰ ਮਿਲ ਜਾਏ ਉਹ ਮੈਨੂੰ ਕਈ ਵਾਰ ਕਹਿੰਦੇ ਨੇ ਜੀ ਸਾਨੂੰ ਸੈਸਕੈਚਵਾਨ ਭੇਜ ਦਿਓ ਜੀ ਮੈਂ ਕਿਹਾ ਸੈਸਕੈਚਵਾਨ ਮਰ ਜਾਓਗੇ ਸੈਸਕੈਚਵਾਨ ਬਹੁਤ ਸਪੈਸ਼ਲੀ ਦਾ ਨਾਰਥਨ ਏਰੀਆ ਬਹੁਤ ਜ਼ਿਆਦਾ ਠੰਡਾ ਸੈਸਕੈਚਵਾਨ ਟੈਂਪਰੇਚਰ ਬਹੁਤ ਜ਼ਿਆਦਾ ਰਹਿੰਦਾ ਹਾਂਜੀ ਬਹੁਤ ਠੰਡਾ ਲੇਕਿਨ ਲੇਕਿਨ ਤੁਹਾਡੇ ਜਿਹੜੇ ਬੇਟੇ ਨੂੰ ਤਾਂ ਪਸੰਦ ਹੈ ਠੰਡ ਮੇਰੇ ਖਿਆਲ ਜਿਹੜਾ ਛਾਲਾ ਮਾਰ ਰਿਹਾ ਸੀ ਹੈ ਹਾਂਜੀ ਹੁਣ ਤਾਂ ਅਡਾਪਟ ਕਰ ਗਿਆ ਪਹਿਲਾਂ ਕਿਤੇ ਵੀ ਬਿਮਾਰ ਰਿਹਾ ਇੰਡੀਆ ਤੋਂ ਕਿਉਂਕਿ ਅਡਾਪਟੇਸ਼ਨ ਬਹੁਤ ਔਖੀ ਹੁੰਦੀ ਆ ਵੈਦਰ ਬਿਲਕੁਲ ਚੇਂਜ ਹੁੰਦਾ ਆਪਾਂ ਇੰਡੀਆ 'ਚ ਮਾਈਨਸ ਤੱਕ ਦੇ ਰਹੇ ਨਹੀਂ ਹੁੰਦੇ ਮਿਨੀਮਮ ਮੈਕਸੀਮਮ ਆਪਾਂ ਜਾਂਦੇ ਹਾਂ ਮਾਈਨਸ ਸੋਰੀ ਪਲੱਸ 20-18 ਤੱਕ ਚਲੇ ਜਾਂਦੇ ਹਾਂ ਉਦੋਂ ਹੁੰਦਾ ਨਹੀਂ ਇੰਡੀਆ ਠੰਡ ਇੰਨੀ ਪੈਂਦੀ ਨਹੀਂ ਹੈਗੀ ਅੱਛਾ ਚਲੋ ਬੇਟਾ ਤੇ ਤੁਹਾਡਾ ਅੱਜ ਐਕਚੁਅਲੀ ਤੁਸੀਂ ਆਏ ਬੇਟੇ ਦੀ ਕਿਸਮਤ ਤੋਂ ਹੀ ਆਏ ਹੋ ਮੈਂ ਤੁਹਾਨੂੰ ਸ਼ਾਇਦ 4 ਸਾਲ ਪਹਿਲਾਂ ਵੀ ਕਿਹਾ ਸੀ ਕਿ ਵੀ ਜਦ ਤੁਹਾਡਾ ਵਰਕ ਪਰਮਿਟ ਲਾਇਆ ਸੀ ਜੀ ਤੇ ਮੈਨੂੰ ਇਹ ਫੀਲਿੰਗ ਸੀ ਕਿ ਵੀ ਬੇਟਾ ਤੁਹਾਡਾ ਜਿਹੜਾ ਕੁਛ ਮੈਂ ਆਈ ਸੋ ਹਿਸ ਫੋਟੋਗ੍ਰਾਫ ਫਸਟ ਟਾਈਮ ਸੋ ਮੈਨੂੰ ਇਹ ਲੱਗਿਆ ਸੀ ਕਿ ਵੀ ਇਹ ਬੇਟਾ ਉਸ ਵਕਤ ਕਿੰਨੇ ਸਾਲ ਸੀ 3-4 ਸਾਲ ਦਾ ਸ਼ਾਇਦ ਨਹੀਂ ਨਹੀਂ ਹੁਣ 6 ਸਾਲ ਦਾ ਹੋ ਗਿਆ ਉਦੋਂ ਸੀਗਾ 2 ਸਾਲ ਸੀ ਯਾ ਯਾ 2 ਇਅਰਸ ਦੈਟ ਟਾਈਮ ਯੈਸ ਸੋ ਮੈਨੂੰ ਮਤਲਬ ਅੰਦਰੋਂ ਇੱਕ ਫੀਲਿੰਗ ਆ ਰਹੀ ਸੀ ਕਿ ਵੀ ਬੇਟੇ ਕਰਕੇ ਤੁਹਾਡਾ ਇਹ ਚੱਕਰ ਚੱਲ ਰਿਹਾ PNP NSINP ਜਾਂ ਵਟਐਵਰ ਉਸ ਤੋਂ ਪਹਿਲਾਂ ਵੀ ਤੁਸੀਂ ਕੈਨੇਡਾ ਇੱਕ ਵਾਰ ਆ ਚੁੱਕੇ ਸੀ ਤੁਹਾਡੇ ਟ੍ਰਿਪ ਲੱਗ ਚੁੱਕੀ ਸੀ ਇੱਕ ਵਾਰ ਹਾਂਜੀ ਹਾਂਜੀ ਤਾਂ ਕਰਕੇ ਸਰ ਸੋ ਬੇਟੇ ਕਰਕੇ ਤੁਹਾਡਾ ਜਿਹੜਾ ਵਰਕ ਪਰਮਿਟ ਲੱਗਿਆ ਆਈ ਹੈਡ ਅ ਗੁੱਡ ਫੀਲਿੰਗ ਅਬਾਊਟ ਦਿਸ ਸੋ ਦੇਖੋ ਬੇਟਾ ਹੁਣ ਸੈੱਟ ਵੀ ਹੋ ਗਿਆ ਹੁਣ ਬੇਟਾ ਨਹੀਂ ਜਾਂਦਾ ਲੁਧਿਆਣਾ ਹੁਣ ਨਹੀਂ ਜਾਂਦਾ ਕਹਿੰਦਾ ਨਹੀਂ ਇੰਡੀਆ ਇੱਥੇ ਕਿਉਂਕਿ ਉਹਦਾ ਹੁਣ ਕਲਚਰ ਇਸ ਹਿਸਾਬ ਨਾਲ ਅਡਾਪਟ ਕਰ ਲਿਆ ਸਕੂਲ ਜਾਂਦਾ ਇੱਥੇ ਫਰੈਂਡਸ ਉਸ ਦੇ ਬਣ ਗਏ ਹੁਣ ਤਾਂ ਮੇਰੇ ਖਿਆਲ ਇਹ ਸਾਸਕਟੂਨ ਵੀ ਨਹੀਂ ਛੱਡੇਗਾ ਸ਼ਾਇਦ ਕਹਿੰਦਾ ਲਾਈਕ ਦਿਸ ਸਸਕਰ ਆਈ ਯੂ ਲਾਈਕ ਸਾਸਕਟੂਨ ਅੱਛਾ ਅੱਛਾ ਬੇਟਾ ਤੇ ਉਸ ਤਰ੍ਹਾਂ ਹੈ ਤੇ ਬੇਗਮ ਤੁਹਾਡੀ ਕਿਉਂ ਖੁਸ਼ ਹੈ ਕਿ ਨਹੀਂ ਹਾਂ ਸਾਨੂੰ ਹੀ ਨਾ ਸੀ ਸਿਸਟਰ ਇਨ ਸ਼ੌਕ ਹਜੇ ਕੁਛ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੁਹਾਨੂੰ ਦੱਸਾਂ ਨਾ ਇੱਕ ਬਹੁਤ ਜਦੋਂ ਚੀਜ਼ ਬਹੁਤ ਲੇਟ ਵਾਰ ਮਿਲਦੀ ਆ ਉਹਦਾ ਫਿਰ ਤੁਹਾਨੂੰ ਜਦੋਂ ਆਉਂਦਾ ਤੁਹਾਨੂੰ ਕੁਛ ਲੱਗਦਾ ਨਹੀਂ ਤੁਸੀਂ ਲਾਈਕ ਸੁਣੋ ਗਏ ਹਾਂ ਬਿਲਕੁਲ ਬਸ ਮੈਂ ਤੁਹਾਨੂੰ ਫੀਲਿੰਗ ਦੱਸ ਨਹੀਂ ਸਕਦਾ ਕੁਛ ਨਾ ਕੁਛ ਨਹੀਂ ਜਿਵੇਂ ਲੋਕਾਂ ਦੇ ਤੇ ਮੇਰੇ ਨਾਲ ਦੇ ਕਲੀਗਸ ਜਿੰਨੇ ਮੇਰੇ ਤੋਂ ਬਾਅਦ ਆਏ ਸਾਰੇ ਪੀਆਰ ਲੈ ਕੇ ਚਲੇ ਗਏ ਔਰ ਉਹਨਾਂ ਦੀ ਹੈਪੀਨੈਸ ਦੇਖਣ ਵਾਲੀ ਸੀ ਭਾਜੀ ਮੇਰੀ ਪੀਆਰ ਆ ਗਈ ਮੇਰੀ ਮੇਰੇ ਐਂਡ ਆਈ ਐਮ
ओ माय गॉड, एवरी डे इन प्रोसेस इन प्रोसेस इन प्रोसेस। जिहड़े लोग इंडिया बैठे उन्हां लई कोई तुहाडा कोई स्नेहा दिलों स्नेहा दे दिओ, तो उहनां नूं तुसीं कि भी जे जिहड़े कह रहे कि पीएनपी करा दो ते पीआर हो जाएंगे, उहनां नूं कुछ है कोई मैसेज? ਹਾਂਜੀ ਦੇਖੋ, ਨਥਿੰਗ ਇਜ਼ ਇੰਪੋਸੀਬਲ ਇਨ ਦਿਸ ਵਰਲਡ। ਇਹ ਗੱਲ ਤਾਂ ਹੈਗੀ ਆ, ਸਟਰਗਲ ਹੈਗੀ ਆ, ਐਨੀ ਵੀ ਤੁਹਾਨੂੰ ਵੈਰੀ ਈਜ਼ੀ ਵੀ ਇੱਥੇ ਸਭ ਕੁਝ ਮਿਲਿਆ ਮਿਲਾਇਆ ਮਿਲ ਜੂ, ਆ ਕੇ ਇੱਥੇ ਬਹਿ ਜਾਣਾ, ਵਾਈਟ ਕਲਰ ਜੋਬ ਮਿਲ ਜਾਣੀ, ਸਟਰਗਲ ਤਾਂ ਹੋਣੀ ਹੋਣੀ ਆ ਐਵਰੀਥਿੰਗ ਤੇ। ਹਾਂ, ਜੇ ਤੁਸੀਂ ਕਰ ਦੋਗੇ ਨਥਿੰਗ ਇਜ਼ ਇੰਪੋਸੀਬਲ, ਹਰ ਚੀਜ਼ ਤੁਹਾਨੂੰ ਮਿਲੂਗੀ। ਪੀਐਨਪੀ ਵੀ ਹੁੰਦੀ ਆ ਇੰਡੀਆ ਤੋਂ, ਮੈਂ ਤੁਹਾਡੇ ਸਾਹਮਣੇ ਕੇਸ ਆ, ਮੈਂ ਆਇਆ ਵਾਂ, ਸਭ ਕੁਝ ਹੁੰਦਾ ਵਾ, ਪਰ ਤੁਸੀਂ ਹਮੇਸ਼ਾ ਯੂਜ਼ ਪ੍ਰੋਪਰ ਚੈਨਲ ਐਂਡ ਐਕੂਰੇਟ ਨੌਲੇਜ, ਅਤੇ ਉਹਦੇ ਹਿਸਾਬ ਨਾਲ ਚੱਲਣਾ। ਤੁਸੀਂ ਕੋਈ ਸ਼ਾਰਟਕੱਟ ਨਹੀਂ ਪਲਾਉਣੇ, ਸ਼ਾਰਟਕੱਟ ਹਮੇਸ਼ਾ ਹੀ ਬੰਦੇ ਨੂੰ ਲੈ ਡੁੱਬਦੇ ਆ। ਠੀਕ ਹੈ, ਹੁਣ ਤੁਸੀਂ ਤੁਹਾਡਾ ਪਲਾਨ ਵੀ ਸੀ ਕਿ ਵੀ ਪੀਆਰ ਬਣਨ ਦੇ ਬਾਅਦ ਤੁਸੀਂ ਹੁਣ ਦਿਮਾਗ ਨੂੰ ਸਟ੍ਰੈਸ ਫ੍ਰੀ ਕਰਕੇ ਜਾ ਕੇ ਉੱਥੇ ਲੁਧਿਆਣਾ ਜਾ ਕੇ ਯੋਗਾ ਕਰਨਾ ਹੈ, ਯੋਗਾ ਕਰਨਾ ਹੈ ਜਾਣਾ ਵਰਿੰਦਾਵਨ ਜਾਣਾ ਹੈ ਉੱਥੇ ਜਾ ਕੇ ਬਨਾਰਸ? ਐਟਲੀਸਟ ਸਟ੍ਰੈਸ ਮਾਈਂਡ ਤੋਂ ਰਿਲੈਕਸ ਕਰਨੀ ਆ, ਤੇ ਲੈਟਸ ਸੀ ਜਦੋਂ ਪੀਆਰ ਕਾਰਡ ਆਉਂਦੇ ਆ, ਫਿਰ ਸੋਚਦੇ ਕਿੱਧਰ ਨੂੰ ਮੂਵ ਹੋਣਾ। ਹੌਲੀਡੇਜ਼ ਹੌਲੀਡੇਜ਼ ਕਰਨੀ ਕਰਨੀ ਆ, 1 or 2 months, ਇਟਸ ਅ ਲੌਂਗ ਸਟ੍ਰੈਸ। ਪੀਆਰ ਕਾਰਡ ਆਏਗਾ ਫਿਰ ਤੇ, ਹੁਣ ਤੇ ਤੁਹਾਡੇ ਜਿਹੜੇ ਹੁਣ ਕਾਫੀ ਮਨਸੂਬੇ ਤਿਆਰ ਹੋ ਰਹੇ ਹੋਣਗੇ, ਮੇਰੇ ਖਿਆਲ ਹੈ ਕਿ ਤੁਹਾਡੀ ਪਤਨੀ ਵੀ ਕਹਿ ਰਹੀ ਹੋਗੀ ਹੁਣ ਆਪਾਂ ਵੱਡਾ ਕਰ ਲੈਣਾ ਹੈ, ਕਿਤੇ ਮੂਵ ਕਰਨਾ ਹੈ, ਨਈ ਜੌਬ ਲੈਣੀ ਹੈ, ਲਾ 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 ਲਾ, ਫੈਮਿਲੀ ਪਲੈਨਿੰਗ ਕਰਨੀ ਹੈ। ਹੁਣ ਤਾਂ ਜੀ ਗੱਡੀ ਟਰੈਕ ਤੇ ਚੜੀ ਆ, ਹਜੇ ਹੁਣ ਤੁਰਨੀ ਆ, ਫਿਰ ਭੱਜਣੀ ਆ, ਹਜੇ ਤਾਂ ਫਸਟ ਸਟੈਪ ਚੱਕਿਆ ਆਪਾਂ, ਜਿਹੜੇ 4 ਸਾਲ ਤਾਂ ਵੇਸਟ ਹੀ ਗਏ ਆ। ਵਾਹਿਗੁਰੂ, ਵਾਹਿਗੁਰੂ। ਠੀਕ ਹੈ, ਠੀਕ ਹੈ। ਜੌਬ ਜੌਬ ਤੁਸੀਂ ਜਾਣਾ ਕਿਤੇ ਅਲਬਰਟਾ ਜਾਣ, ਮੂਵ ਕਰਨਾ, ਕਿੱਧਰ ਸੋਚ ਰਹੇ ਹੋ? ਅਜੇ ਤੱਕ ਤਾਂ ਕੁਝ ਡਿਸਾਈਡ ਕੀਤਾ ਨਹੀਂ, ਲੈਟਸ ਸੀ ਵੀ ਓਪਰਚੁਨਿਟੀ ਜਿੱਥੇ ਜ਼ਿਆਦਾ ਮਿਲਦੀ ਹੈ ਵਧੀਆ ਉੱਥੇ ਹੀ ਜੋਬ ਕਰਾਂਗੇ। ਟੂ ਮੇਕ ਅ ਫਿਊਚਰ ਬੈਟਰ, ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਅਸੀਂ ਜਿਸ ਮਨੋ ਕਮਨਾ ਹੋਇਆ ਸੀ ਵੀ ਬੇਟੀ ਦੀ ਲਾਈਫ ਵਧੀਆ ਬਣਨੀ ਚਾਹੀਦੀ ਹੈ, ਸਾਡਾ ਵੀ ਲਾਈਫ ਸਟੈਂਡਰਡ ਵਧੀਆ ਹੋਣਾ ਚਾਹੀਦਾ, ਦੈਟਸ ਵਾਈ ਵੀ ਮੂਵ ਇਨ ਕੈਨੇਡਾ, ਰਾਈਟ? ਜੀ ਜੀ ਜੀ, ਦੈਟਸ ਵਾਈ ਫਿਰ ਉਸ ਹਿਸਾਬ ਨਾਲ ਅਸੀਂ ਸੋਰਾ ਫਿਗਰ ਆਊਟ ਕਰਾਂਗੇ, ਪੂਰਾ ਹੋਮਵਰਕ ਕਰਕੇ ਫਿਰ ਹੀ ਕਿਸੇ ਪਾਸੇ ਮੂਵ ਹੋਵਾਂਗੇ ਜੇ ਹੋਏ ਤਾਂ। ਜੀ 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 ਜੀ, ਠੀਕ ਹੈ ਠੀਕ ਹੈ ਠੀਕ ਹੈ। ਚਲੋ, ਥੈਂਕ ਯੂ ਵੈਰੀ ਮੱਚ ਹਰਜਿੰਦਰ, ਅਤੇ ਆਈ ਵਿਸ਼ ਯੂ ਗੁੱਡ ਲੱਕ ਇਨ ਯੋਰ ਫਿਊਚਰ, ਜੋ ਵੀ ਤੁਸੀਂ ਕਰੋਗੇ ਉਹਨਾਂ ਦੇ ਬਾਅਦ, ਅਤੇ ਫਿਰ 3 ਸਾਲ ਬਾਅਦ ਸਿਟੀਜ਼ਨ ਵੀ ਹੋਗੇ, ਕੈਨੇਡੀਅਨ ਕੈਨੇਡੀਅਨ ਪਾਸਪੋਰਟ ਵੀ ਆਏਗਾ, ਫਿਰ ਅੱਗੇ ਗਾਂਹ ਅਤੇ ਗਾਂਹ ਫਿਰ ਅੱਗੇ ਲਾਈਫ ਚਲੀ ਜਾਏਗੀ, ਇਸ ਤਰ੍ਹਾਂ ਚੱਲੇਗਾ। ਠੀਕ ਹੈ, ਥੈਂਕ ਯੂ ਵੈਰੀ ਮੱਚ। ਤੁਹਾਡੀ ਰੈਲੀ ਆ ਜਾਂ ਫਿਰ ਤੁਹਾਡੀ ਸਰਵਿਸ ਤੇ ਤੁਹਾਡੀ, ਤੁਸੀਂ 4 ਸਾਲ ਮੇਰੇ ਨਾਲ ਬੇਅਰ ਕੀਤਾ, ਮੈਨੂੰ ਪਤਾ ਮੈਂ ਤੁਹਾਨੂੰ ਬਹੁਤ ਤੰਗ ਕਰਦਾ ਸੀਗਾ, ਅਤੇ ਆਈ ਨੋ ਦੈਟ ਇਹ ਸਿਚੁਏਸ਼ਨ ਸੀਗੀ, ਬਟ ਥੈਂਕਸ ਫੋਰ ਯੂ ਟੂ ਐਵਰੀ ਫੋਰ ਐਵਰੀਥਿੰਗ ਗਾਈਡ ਮੀ ਔਨ ਦਾ ਟਾਈਮ ਟੂ ਟਾਈਮ ਐਂਡ ਇਨ ਦਾ ਰਾਈਟ ਵੇ। ਐਕਚੁਲੀ ਵਨ ਆਫ ਮਾਈ ਫਰਸਟ੍ਰੇਸ਼ਨ ਵਾਜ਼ ਦੈਟ, ਠੀਕ ਹੈ ਤੁਸੀਂ ਮੇਰੇ ਤੋਂ ਸਟੇਟਸ ਤੇ ਮੰਗਦੇ ਜ਼ਰੂਰ ਹੋ ਕਿ ਵੀ ਹੋਇਆ ਕੀ ਹੈ, ਪਰ ਐਜ਼ ਯੂ ਨੋ ਐਂਡ ਯੂ ਨਾਓ ਰਿਅਲਾਈਜ਼ ਕਿ ਨਥਿੰਗ ਇਜ਼ ਇਨ ਮਾਈ ਹੈਂਡ। ਇਹ ਗੱਲ ਤਾਂ ਸੀਗੀ, ਸਹੀ ਗੱਲ। ਆਪਾਂ ਅਗਰ ਕਿਸੇ ਦਾ ਕੋਈ ਗਲਤ ਹੋਇਆ, ਕਿਸੇ ਦਾ ਕੋਈ ਲਾਅ ਦੀ ਕੋਈ ਪ੍ਰੋਬਲਮ ਹੈ, ਉਹਨੂੰ ਆਪਾਂ ਟੈਕਲ ਕਰ ਸਕਦੇ ਹਾਂ, ਪਰ ਜਿੱਥੇ ਕੰਮ ਹੀ ਸਟੇਟਸ ਪ੍ਰੋਸੈਸਿੰਗ ਆ ਰਿਹਾ ਤਾਂ ਪ੍ਰੋਸੈਸਿੰਗ ਵਿੱਚ ਮੈਂ ਕੋਈ ਛੇੜਖਾੜ ਨਹੀਂ ਕਰ ਸਕਦਾ। ਹਾਂਜੀ, ਇਹ ਗੱਲ ਤਾਂ ਹੈ, ਕਿਉਂਕਿ ਸਾਡਾ ਸਾਰਾ ਮਨ ਨਹੀਂ ਖੜਦਾ, ਅਸੀਂ ਤੁਹਾਨੂੰ ਹੀ ਤੰਗ ਕਰਨਾ ਵੀ ਸਾਡੇ, ਦੱਸੋ ਦੱਸੋ ਦੱਸੋ, ਹੁਣ ਤੁਸੀਂ ਵੀ ਕਹਿੰਦੇ ਸੀ ਵੀ ਹੁਣ ਮੈਂ ਕੁਛ ਕੀ ਕਰ ਸਕਦਾ, ਇਹ ਤਾਂ ਕੁਛ ਹੋ ਹੀ ਨਹੀਂ ਸਕਦਾ ਇਹਦੇ ਵਿੱਚ, ਤਾਂ ਹੁਣ ਪ੍ਰੋਸੈਸਿੰਗ ਸ਼ੋਅ ਕਰ ਰਿਹਾ। ਜੀ, ਤੁਸੀਂ ਮੈਨੂੰ ਇਹ ਦੱਸੋ, ਆਖਰੀ ਇਹ ਤੁਸੀਂ ਵੀ ਇੱਥੇ 4 ਸਾਲ ਤੋਂ ਕੈਨੇਡਾ ਰਹਿ ਰਹੇ ਹੋ, ਕਿਸੇ ਵੀ ਕੋਈ ਵੀ ਇਮੀਗ੍ਰੇਸ਼ਨ ਲੋਇਰ ਹੈ, ਚਾਹੇ ਸੈਸਕਟੂਨ ਹੈ, ਚਾਹੇ ਕੈਨੇਡਾ ਹੈ, ਚਾਹੇ ਇੰਡੀਆ ਹੈ, ਕੋਈ ਵੀ ਮੇਰੇ ਖਿਆਲ ਹੈ ਕੋਈ ਪਸੰਦ ਨਹੀਂ ਕਰਦਾ ਨਾ ਇਨਕਰੇਜ ਕਰਦਾ ਕਿ ਤੁਸੀਂ ਬਾਰ ਬਾਰ ਉਹਨੂੰ ਕਾਲ ਕਰਕੇ ਪੁੱਛੀ ਜਾਓਗੇ, ਭਾਅ ਜੀ ਅੱਜ ਕੀ ਹੋਇਆ ਜੀ, ਅੱਜ ਕੀ ਹੋਇਆ ਜੀ, ਕਰ ਦਿਓ ਜੀ, ਕਰ ਦਿਓ, ਕਹਿੰਦਾ ਫਿਰ ਹੈਲਥ ਹੋਵੇ, ਅਸੀਂ ਤਾਂ ਦੂਸਰੇ ਕੇਸ ਕਰਕੇ ਪੈਸੇ ਬਣਾਉਣਗੇ, ਤਾਂ ਤੁਹਾਡੀ ਕਾਲ ਲਈ ਜਾਓਗੇ ਅਸੀਂ। ਟਿਪੀਕਲੀ ਪੀਪਲ ਹੈਵ ਦਿਸ ਅਪਰੋਚ ਕਿ ਆਪਾਂ ਕੀ ਕਰਨਾ ਕਾਲ ਲੈ ਕਰ, ਬਿਲਕੁਲ ਸਹੀ ਗੱਲ ਤੁਹਾਡੀ, ਕੋਈ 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 ਨਹੀਂ ਕੋਈ ਨਹੀਂ ਗੱਲ ਕਰਦਾ। ਐਕਚੁਅਲੀ ਉਹਨਾਂ ਨੇ ਆਪਣਾ ਬੈਰੀਅਰ ਬਣਾਇਆ, ਰਿਸੈਪਸ਼ਨ ਰੱਖੀ ਹੋਈ ਹੈ ਸਾਹਮਣੇ, ਉਹ ਤੋਂ ਗਾਂ ਤੁਹਾਡੀ ਕਾਲ ਹੀ ਨਹੀਂ ਅੱਗੇ ਜਾ ਸਕਦੀ। ਇੱਥੇ ਮੇਰੇ ਨਾਲ ਦੇ ਮੁੰਡਿਆਂ ਨੇ ਲਾਇਆ ਕੇਸ, ਤੇ ਮੁੜ ਕੇ ਉਹਨਾਂ ਨੇ ਇੱਕ ਵਾਰ ਕੇਸ ਲਾਤਾ, ਮੁੜ ਕੇ ਉਹਨਾਂ ਨੇ ਕਦੇ ਕਮਿਊਨੀਕੇਸ਼ਨ ਹੋਈ ਨਹੀਂ ਉਹਨਾਂ ਨਾਲ, ਕਦੇ ਵੀ ਗੱਲ ਨਹੀਂ ਹੋਈ, ਦੇਖ ਲਓ, ਨਹੀਂ ਕਦੇ ਵੀ ਗੱਲ ਨਹੀਂ ਹੋਈ ਆ ਨਾ। ਵਾਹ, ਠੀਕ ਹੈ, ਚਲੋ, ਥੈਂਕ ਯੂ ਅਰਜਿੰਦਰ, ਹੋਪ ਟੂ ਸੀ ਯੂ ਸਮ ਟਾਈਮ, ਮੇਬੀ ਤੁਸੀਂ ਲੁਧਿਆਣੇ ਜਾਓਗੇ ਤਾਂ ਉੱਥੇ ਡੰਡੀ ਸਵਾਮੀ ਗਏ, ਦੇਖ ਪਤਾ ਨਾ ਉਹ ਜਿਹੜਾ ਉਹ ਹੈ, ਹਾਂਜੀ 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 ਹਾਂਜੀ, ਮੇਰਾ ਉਹ ਫੇਵਰੇਟ ਐਕਚੁਅਲੀ ਉਹ ਸੋਇਆ ਚਾਪ, ਅਫਗਾਨੀ ਚਾਪ। ਠੀਕ, ਤੇ ਮੈਂ ਜਾ ਰਿਹਾ ਐਕਚੁਅਲੀ ਅਗਲੇ ਇਨ ਦਾ ਮੰਥ ਆਫ ਅਪ੍ਰੈਲ, ਸੋ ਅਪ੍ਰੈਲ ਵਿੱਚ ਅਗਰ ਜੇ ਤੁਸੀਂ ਆਏ ਹੋ ਤੇ ਡੈਫੀਨਿਟਲੀ ਵਿਲ ਰਨ ਟੂ ਈਚ ਅਦਰ, ਪਰ ਜਿਹੜੇ ਲੁਧਿਆਣੇ ਜਿਹੜੇ ਲੋਕ ਸੁਣ ਰਹੇ ਹੈ ਜਾਂ ਸੁਣਗੇ, ਤੇ ਉਹ ਡੈਫੀਨਿਟਲੀ ਉਹਨਾਂ ਨੂੰ ਵੀ ਮੈਂ ਮਿਲਾਂਗਾ। ਲੁਧਿਆਣੇ ਇਜ਼ ਵਨ ਆਫ ਮਾਈ ਫੇਵਰੇਟ ਪਲੇਸ ਬਾਏ ਦੇ ਵੇ, ਸੋ I enjoy time there, and so Dandi Swami and Soya Chap is one of my favorites, so I'm going to, you know, meet a lot of people there in the month of April. Okay sir, thank you, for sure main koshish karunga tonu mil jate, pehunche ta India gaye ta fir zarur milange tonu. Thank you, good luck. Okay, thank you, thanks.